कमजोर भी होंदा है। हाँ, वो कहीं नहीं हुसन बर्दाश्त होंदा। हाँ जी, ये नवा हुसन चलिया तंदूरी हुसन। मेरा हुसन दिल नू पैंदा, दिल नू पैंदा है। यार बड़े मारे चौधरी दे बंदे ने। तेनू भी पई है। बहुत मार पई है। तेनू भी पई है। और मैनू फलूदा खवाया होना। तेनू तो बाहर मार, तेनू तो मारते रहे अंदर। हाँ। मैनू तो फाड़ लिया गिरेबान तो मैनू बाहर ला गए। कहते भाई जी बाहर आ जाओ, साडा क्लीन गंदा हो जाएगा। अंदर तेनू मार ही नहीं सन सकते। तेनू अंदर खड़ दे सन, नेरा हो जांदा सी। थोड़े मैं तो धुप्पे ला गया, धुप्पे। अच्छा, इन्ना मारिया मैं क्या जालमो, पानी तो पिया दो। और ठुडे मार ला पे, कहते अपना गिलास नहीं लिया। तेनू और चितर पैने चाहिए सन। वजह बगैर तो सारे पैसे बूटा ते लाई गए ना, मुंह ते भी ला कुछ। की तकलीफ तेनू है? भराओगे पै, भराओगे पै। क्यों? मेरे नाल बैठ के मेरी भी पर्सनैलिटी डाउन करन दे। दसो अल्लाह दी शान वेखो, कहन कौन दे? ओ चंगले च ये तू ते गंदे नाले कोल नंगे गंद रुक जांदा। पहला वड्डे नंग लैन, मैं फेर नंगा ना। ओ तू ते कब्रिस्तान च नंगे मुर्दे हट के बैठ जांदे। तू ते कब्रिस्तान च नंगे मुर्दे हट के बैठ जांदे। अच्छा जी, या अल्लाह तू ए सजा दा ते दसिया ही नहीं सी। ਬਦਤਮੀਜ਼ਾ ਸਿਗਰਟ ਉਹ ਪੀਂਦਾ, ਮੂੰਹ ਤੇਰਾ ਕਾਲਾ ਹੋਈ ਜਾਣ ਦੇ।
ਕੱਲ ਉਸ ਦੁਕਾਨ ਤੇ ਬਾਓ ਆ ਕੇ ਮਾਫੀ ਦੇ ਦਿਓ ਚਾਚਾ ਜੀ ਲੋ ਨਸ਼ਈ ਵੀ ਚਾਚਾ ਕਹਿਣ ਲੱਗ ਪਿਆ ਦੱਸੋ ਤੁਸੀਂ ਕੀ ਹਰ ਗੱਲ ਦਾ ਗੁੱਸਾ ਕਰ ਜਾਂਦੇ ਹੋ ਤਾਇਆ ਜੀ ਬੇਟਾ ਮੂੰਹ ਤੇਰਾ ਤਾਏ ਹੀ ਆ ਛੱਡਿਆ ਹੀ ਉਹ ਮਾਫੀ ਦੇ ਦਿਓ ਫੁੱਫੜ ਜੀ ਫੁੱਫੜ ਜੁੱਪੜ ਨਾ ਬਣਾ ਮੈਨੂੰ ਮੇਰਾ ਅੱਗੇ ਇੱਕ ਬੁੱਢੀ ਮਰ ਗਈ ਕਿ ਉਹ ਫੁੱਫੀ ਵੀ ਮਾਰਦੀ ਹੂੰ ਆਪਣੀ ਮੈਂ ਤੇ ਜਦੋਂ ਵਿਆਹ ਕਰਾਇਆ ਬੁੱਢੀ ਮੇਰੀ ਮਰ ਜਾਂਦੀ ਮੈਂ ਕੀ ਕਰਾਂ ਹੁਣ ਕਹੇਗਾ ਤਾਇਆ ਚਾਚਾ ਕਹੇਗਾ ਤੁਹਾਨੂੰ ਤਾਇਆ ਚਾਚਾ ਕਹੇਗਾ ਕਿਉਂ ਕਹੇਗਾ ਕਹੇਗਾ ਕੋ ਨਹੀਂ ਇਸ ਮਿੱਟੀ 'ਚ ਖੇਡ ਕੇ ਜਵਾਨ ਹੋਇਆ ਸੀ ਮਿੱਟੀ 'ਚ ਖੇਡ ਕੇ ਦੂਜੇ ਬੱਚੇ ਜਵਾਨ ਹੋਏ ਨੇ ਮੂੰਹ ਵਿਆਹ ਆਪਣਾ ਚੱਕਰ 'ਚ ਖੇਡ ਕੇ ਜਵਾਨ ਹੋਇਆ ਚਲ ਉੱਥੇ ਦੁਕਾਨ ਤੇ ਬਹੁ ਮੈਂ ਚੌੜੀ ਤਰ੍ਹਾਂ ਮਤਲ ਚੱਲੇ ਆ ਅੱਬਾ ਮੇਰਾ ਵੇਲੋ ਖੋਤੇ ਲਾਲ ਕਰਕੇ ਵਿੱਚ ਵਾਲਾ ਬਿਸਮਿਲ੍ਲਾ ਬਿਸਮਿਲ੍ਲਾ ਇਹ ਕੀ ਹੈ ਤੂੰ ਜਿਹੜਾ ਮੇਰਾ ਮੇਰੀ ਗੱਲ ਗੌਰ ਨਾਲ ਸੁਣ ਲੈ ਗੱਦਾਰ ਟਾਈਪ ਇਨਸਾਨ ਆਈ ਲਵ ਉਹ ਵੀ ਆਂਦਿਆਂ ਦੇਖੋ ਉਹ ਵੀ ਬੇਇੱਜ਼ਤੀ ਕਰਨ ਲਈ ਕਿਉਂ ਮੇਰੇ ਦੀ ਬੇਇੱਜ਼ਤੀ ਕਰਦੀ ਹੂੰ ਹਾਂ ਜੁੱਤੀਆਂ ਮਾਰ ਲੈ ਲੈ ਤੇਰੇ ਤੇ ਖੋਤੇ ਦੇ ਆ ਪੁੱਤਰਾ ਕੁੜੀ ਨੂੰ ਕਹਿੰਦੇ ਆ ਜੁੱਤੀਆਂ ਮਾਰ ਕੁੜੀ ਨੂੰ ਕਹਿੰਦੇ ਆ ਹਾਂ ਸਾਨੂੰ ਕੰਮ ਕਰ ਲੈ ਔਰ ਕੁੜੀਏ ਮੈਂ ਤੈਨੂੰ ਦੱਸਦੀ ਹਾਂ ਮੈਂ ਤੇਰੇ ਤੇ ਹੱਥ ਕੇ ਇੱਜ਼ਤ ਦਾ ਦਾਵਾ ਦਾਇਰ ਕਰ ਦੇਣਾ ਮੇਰੇ ਨਾਲ ਚੌਧਰੀ ਵੀ ਹੈ ਮੈਂ ਪਿੰਡ ਦਾ ਆ ਕਾਨੂੰਨ ਮੇਰੇ ਨਾਲ ਆ ਕਚਹਿਰੀ ਦੀ ਕੰਧ ਮੇਰੀ ਕੰਧ ਦੇ ਨਾਲ ਮੈਂ ਤੈਨੂੰ ਦੱਸਣਾ ਜੇ ਤੂੰ ਮੇਰੇ ਤੇ ਹੱਥ ਕਿਸੇ ਦਾ ਦਾਵਾ ਹੀ ਕਰਨਾ ਹੈ ਪਹਿਲੇ ਮੇਰੇ ਤੋਂ ਚੰਗੀ ਤਰ੍ਹਾਂ ਬੇਇੱਜ਼ਤੀ ਹੋ ਲੈ ਯਾ ਅੱਲਾ ਖੈਰ ਓ ਕੁੜੀਏ ਤੂੰ ਇਹ ਬਜ਼ੁਰਗ ਸਮਝ ਕੇ ਮਾਫ ਕਰ ਦੇ ਯਾਰ ਤੇਰੇ ਤੇ ਬਜ਼ੁਰਗ ਨਾ ਸਮਝੀ ਮਾਫ ਭਾਵੇਂ ਨਾ ਕਰੀ ਮੈਂ ਤੈਨੂੰ ਦੱਸਣਾ ਵੱਡਾ ਬਜ਼ੁਰਗ ਵੇਖ ਲੋ ਅੱਖਾਂ ਕਿਵੇਂ ਘਮਾਂਦਾ ਟਿੱਟੀ ਹੀ ਅੰਗੂ ਮੁੰਡੇ ਉਹਦੇ ਨਹੀਂ ਹਿਆ ਰਹਿ ਗਈ ਸ਼ਰਮ ਹੀ ਕੋਈ ਨਹੀਂ ਰਹਿ ਗਈ ਅੱਜ ਕੱਲ ਦੇ ਜ਼ਮਾਨੇ ਚ ਹਾਂ ਸਹੀ ਗੱਲ ਲੰਦੀ ਉਹ ਮਾਂ ਪਿਓ ਲੜਨ ਡਏ ਹੋਣ ਤੇ ਮੂੰਹ ਪਰਾਂ ਕਰ ਲਈ ਜਾਂਦਾ ਦੱਸ ਮਾਂ ਪਿਓ ਪਿਓ 1834 ਦਾ ਮਾਂ ਫਲਾਈਟ ਫਾਰ ਮਾਂ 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 ਕਿੰਨੀਆਂ ਕਮਾਵਾਂ ਬਣਾਉਣੀਆਂ ਦੀ ਮੇਰੀਆਂ ਕਿੰਨੀਆਂ ਕਮਾਵਾਂ ਬਣਾਉਣੀਆਂ ਦੀ ਓਨੀ ਦੇਰ ਤੱਕ ਬਣਾਈ ਜਾਣੀ ਹੈ ਜਿੰਨੀ ਦੇਰ ਤੱਕ ਰਿਜ਼ਲਟ ਠੀਕ ਨਹੀਂ ਨਿਕਲਦਾ ਚੰਗੀ ਕਰੇਗਾ ਹੈ ਨਾ ਹਾਂ ਸਹੀ ਗੱਲ ਆਓ ਸੀਨੇ ਸੇ
लग के मर जाए। लाल मासी उच्ची उच्ची बोलने मैं कह भी दिया जानवर जान हो गई मार उच्ची उच्ची रोना पाती सुनते आने चौंक फिर दिन दिन मैं कड़ी तेरी हड्डी लुट ली गई बेटे झूठ बोलता है झूठ बोलता मैं अखबार ਨਹੀਂ ਨਾ
ਸ਼ਹਿਰ ਚ ਕੀ ਗੰਦ ਪਏ ਆ ਅੱਜ ਮੈਂ ਕੀ ਤੇਰੇ ਵਾਲੀ ਭਾਈ ਇਹ ਗੰਜਾ ਕਾਨੂੰਨ ਪਹਿਲੀ ਵਾਰ ਵੇਖਿਆ ਪਹਿਲੀ ਵਾਰ ਬੱਲੇ ਭਾਈ ਕਾਲਾ ਗਾਹ ਕਾਨੂੰਨ ਮੈਂ ਪਹਿਲੀ ਵਾਰੀ ਵੇਖਿਆ ਪਕੌੜੇ ਪਾਉਣੇ
अगले नान भी उठा लगे तेन तू ना कभी अच्छा बुआ गल कर जा घड़िया खाने बिस्कुट सारा स्टोरी उठ के खलो गया मैं भाई जी जाओ काली फिल्म बनिया बंद हो गई ਗੱਲ ਕਰਿਆ ਕਰ ਭਲਵਾਨ ਨਾਲ ਗੱਲ ਕਰਨ ਦੀ ਕਾਹਦਾ ਭਲਵਾਨ ਐਵੇਂ ਤੂੰ ਹੈ ਮਾਰੇ ਤੇਰੇ ਨਾਲ ਤੇ ਖੰਭਾ
तेरा मतलब है जो तेरा प्यो चाहता वह होगा इतने और मैं 10 साल तो चाहना तेरा प्यो मर जे मरे चवल समझ लग जानी। ए तू गल्लां तां करन डिया कि चौधरी कराम नाल रल के
तू साडी बस्सी दे खिलाफ की तेरी ख्याल है चल और गाल छोड़ो तफाना मैं तफाना मैनू कही ना तने चल की मारा ना मैं मार के चपेट ना तने दसा जान दिया तेरे मुंह नाल तगड़ा हाथ है मेरा नहीं ते मैं कट मारना शर्म नहीं आंदी तेनू अल्लाह जानदा तेनू फांसी हो जानी फांसी जी का बयान दे तू अपनी जनानी नू एस चौक च मिट्टी का तेल पा के अग नहीं लाई तेन कह डिगा दौड़ के बेचारे अंदर गई अंदर चूल्हा पाड़ गया मैं की करना ओ, मैं हैरान है ना पाकिस्तानी चूल्हिया तो ओ, जनानिया को पाड़ दे मर्दा को शर्म आती है मैं हूं की करा मैं अब्बल दर्जे का चूल्हा आता ही तेरे दिलों तो तगड़ी उस बत्ती पाई ही बाढ़ गया मैं की करा वह ठीक है मैं भी मंडे के लैन बना रही हूँ तो मैं अदालत करना केस मेरे को छित्र ना खा भी दौड़ जाए मैं कहना मैं चलिया थाने तू माड़ा ना समझी लान दिया तेरे नाल तगड़े मैं अपने गले भी जे मैं थाने चौधरी बनिया फिर ले तू मेरे खिलाफ थाने दरखास्त दी है दी दरखास्त मैं चलिया थाने जा थाने जा मैं थाने बंदे लै के बंदे तू भी इथे ते मैं भी इथे ओ मैं अदालत च केस करांगा लगदे नहीं चौधरी फिरन दे आ लगदा चूहा कांद नाल पजा फिर मैं तेरे खिलाफ बड़ा वकील करांगा हुण तू भी इथे ते मैं भी इथे ए ते दुश्मनियां पै जानियां ओ तेरा ते मेरा इट कुत्ते दा वैर ही ते मैं इटां कैसी गल है मैं तेनू फड़ना आया हाँ तू मनु फड़ी फिरना आज मौके मैं क्या यार ਐ ਬੱਸ ਕੋਈ ਜ਼ਿਆਦਾ ਸਪੀਡ 'ਚ ਨਹੀਂ ਜਾਣ ਡਈ ਓ ਅਸੀਂ ਬੱਸ 'ਚ ਬੈਠੇ ਆ ਓ ਬੜਾ ਖੋਚਲੇ ਆਪ ਸੀਟ ਤੇ ਬਹਿ ਗਏ ਮੇਰੇ ਅੱਗੇ ਟਾਪਾ ਕਰ ਛੜੇ ਯਾਰ ਓਏ ਭਾਈ ਓਏ ਹੌਲੀ ਚਲਾ ਜਵਾਨਾ ਮੇਰੇ ਹਾਲੇ ਬੱਸ ਪਿੰਡ ਚੱਲੀ ਮੈਂ ਲੈ ਜਾਵਾਂ ਯਾਰ ਬੱਸ ਜਾਣ ਡਈ ਆ ਉਹ ਸੁਣਿਆ ਹੌਲੀ ਚਲਾ ਪਿੱਛੇ ਜਨਾਨਾ ਸਵਾਰੀਆਂ ਬੈਠੀਆਂ ਜਨਾਨਾ ਸਵਾਰੀਆਂ ਮੈਂ ਗੁੱਤ ਤੇਰੇ ਮੂੰਹ ਤੇ ਮਾਰ ਦਿੱਤੀ ਹੈ ਵੈਸੇ ਆ ਬੱਸਾਂ ਨਵੀਆਂ ਹੀ ਚੱਲੀਆਂ ਨੀ ਉਧਰ ਵਾਲੀਆਂ ਸਵਾਰੀਆਂ ਉਧਰ ਜਾਣ ਡਈ ਆ ਇੱਧਰ ਵਾਲੀਆਂ ਇੱਧਰ ਜਾਣ ਡਈ ਆ ਉਹ ਤੈਨੂੰ ਪਤਾ ਨੀ ਬੱਸ ਵਿੱਚੋਂ ਕੱਟੀ ਹੈ ਹੈਂ ਭਾਈ ਮੈਂ ਤੇ ਸੀਟ ਚੁੱਭਣ ਲੱਗ ਪਈ ਮੈਂ ਤੇ ਸੁਣੂਜਨ ਮੈਂ ਕਹਿ ਡੰਡਾ ਪੜ ਕੇ ਖਲੋਤਾ ਕਿ ਨਾਜ਼ਮ ਹੋ ਗਿਆ ਪਾਕਿਸਤਾਨ ਜ਼ਿੰਦਾਬਾਦ ਅਸੀਂ ਵੀ ਖਲੋਏ ਨੇ ਓਏ ਆ ਡਰਾਈਵਰ ਦਾ ਗੋਡਾ ਛੱਡ ਡਰਾਈਵਰ ਕਿੱਡਾ ਬੇਵਕੂਫ ਆ ਅਗਲੀ ਸੀਟ ਤੇ ਬੈਠਾ ਗੋਡਾ ਪਿਛਲੀ ਸੀਟ ਤੇ ਰੱਖਿਆ ਉਸ ਉਹ ਪੇਂਡੂ ਇਹ ਨਾ ਖੁੱਲ ਡੁੱਲ ਕੇ ਚਲਾਉਣ ਡੇ ਆ ਉਹ ਗੱਲ ਸੁਣ ਯਾਰ ਬੱਚਿਆਂ ਦੀਆਂ ਫੀਸਾਂ ਦੇਣੀਆਂ ਕਿ 20 ਰੁਪਏ ਦੇ ਘੱਟ ਲੈ ਸਜ਼ਾ ਤੂੰ ਕਿਹੜਾ ਰੋਜ਼ ਰੋਜ਼ ਕਹਿਣਾ ਅੱਲਾ ਬੱਚੇ ਸਾਂਝੇ ਹੀ ਹੁੰਦੇ ਨੇ ਕਿ ਕਹਿੰਦੇ ਬਾੜ ਪੈਸੇ ਰੱਖ ਬੱਚਿਆਂ ਦੀ ਸਾਂਝ ਨਹੀਂ ਪਾਣੀ ਉਹ ਕੋਈ ਸੁਰਤ ਅਨਾਰ ਹੁੰਦੇ ਮੇਰੀ ਸ਼ਜ਼ਾਦੀ ਆਈ ਹੈ ਕੀ ਹਾਲ ਹੈ
ਕਹਿੰਦਾ ਬਿਲਕੁਲ ਜਾਸ ਹੋ ਗਿਆ ਤੂੰ ਤੇ ਤੁਹਾਡੀ ਵਜ੍ਹਾ ਤੋਂ ਨੇ ਮਰ ਜਾ ਸੁਸ ਕੇ ਆਰਾਮ ਨਾਲ ਸੁਤੀਆਂ ਹੁੰਦੀਆਂ ਆਈ ਖੰਬੇ ਗਿੰਗਰ ਮਰ ਜਾਂਦੇ ਆ ਨਾ ਨਜ਼ਰ ਆਉਂਦੀਆਂ ਫਿਰ ਜਾਈ ਨਾ ਹੋਈਏ ਤੇ ਕੀ ਹੋਈਏ ਤੇਰਾ ਮੇਰਾ ਵਿਆਹ ਹੋਣਾ ਤੂੰ ਵੀ ਪੀਆ ਕਰ ਮੈਂ ਫੋਕਰ ਤੂੰ ਐਰੋ ਏਸ਼ੀਆ ਫਿਰ ਸਾਡੇ ਘਰ ਛੋਟੇ ਛੋਟੇ ਜਹਾਜ਼ ਹੋਣਗੇ ਇੰਡੀਆ ਨਾਲ ਜੰਗ ਹੋਵੇ ਘਰੋਂ ਹੀ ਮਿਜ਼ਾਇਲ ਛੱਡਦੇ ਜਾਓ ਜੰਗ ਚ ਮਿਜ਼ਾਇਲ ਨਹੀਂ ਮੁੱਕਣੇ ਚਾਹੀਦੇ ਆ ਭਾਵੇਂ ਬੇਹੋਸ਼ ਪਏ ਹੋਈਏ ਨਾਲੇ ਪੰਜ ਛੇ ਮਿਜ਼ਾਇਲ ਸਾਂਭ ਕੇ ਰੱਖੀ ਆ ਜਿਹੜਾ ਤੇਰੇ ਪਿਓ ਨੇ ਬਣਾਇਆ ਨਾ ਆਪਣੇ ਨਾਲ ਵਰਲਡ ਟ੍ਰੇਡ ਸੈਂਟਰ ਇਹਦੇ ਵਿੱਚ ਵੀ ਮਾਰਨੇ ਨੇ ਤੁਹਾਡੀ ਵਜ੍ਹਾ ਤੋਂ ਹੀ ਮਰ ਜਾ ਮਾਡਰਨ ਕੁੜੀਆਂ ਤੋਂ ਹੀ ਹੋਈ ਬੜੀਆਂ ਚਲਾ ਗਈ ਆ ਹਲੇ ਥੋੜੀਆਂ ਜਿਹੀਆਂ ਜਵਾਨ ਹੁੰਦੀਆਂ ਗਾਣੇ ਸ਼ੁਰੂ ਕਰ ਦਿੰਦੀਆਂ ਝਾਂਜਰ ਦੀ ਪਾਵਾਂ ਛਨਕਾਰ ਥੋੜੀਆਂ ਹੋਰ ਜਵਾਨ ਹੋਣਗੀਆਂ ਗਾਦਾ ਬਦਲ ਲੈਣਗੀਆਂ ਮੈਂ ਚੜੀ ਚਬਾਰੇ ਇਸ਼ਕ ਦੇ ਜਦੋਂ ਫੁੱਲ ਜਵਾਨ ਹੋ ਜਾਣਗੀਆਂ ਮੈਂ ਹਾਂ ਹੁਸਨ ਦੀ ਕਲਾਸ਼ਨ ਕਫ ਤੇ ਜਦੋਂ ਹੋ ਜਾਂਦੀਆਂ ਬੁੱਢੀਆਂ ਵਾਲ ਚਿੱਟੇ ਹੋ ਜਾਂਦੇ ਨੇ ਡੇਲੇ ਚ ਹੋ ਜਾਂਦੇ ਨੇ ਦੰਦ ਨਿਕਲ ਜਾਂਦੇ ਨੇ ਫਿਰ ਮੰਜੀ ਦੀ ਪੈਂਦਾ ਸਿਰ ਦੇ ਕੇ ਗਾਣ ਨਹੀਂ ਆਉਂਦੀਆਂ ਮੇਰੀ ਕਿਸ਼ਤੀ ਪਾਰ ਲਗਾ ਦੇ ਮਰ ਜਾਣੀਆਂ ਟੋਪੀਆਂ ਵਾਲੇ ਪੁਰਖੇ ਪਾ ਕੇ ਫਿਰਿਆ ਕਰੋ ਸੜਕ ਤੇ ਨਿਕਲਦੀਆਂ ਬੱਸਾਂ ਮਰਵਾ ਮਰਵਾ ਦੁਨੀਆਂ ਮਕਾਈ ਜਾਣ ਡਈਆਂ ਆ ਤੁਸੀਂ ਬੱਸ ਚ ਬਹਿੰਦੀਆਂ ਨਾ ਸ਼ਰਮਾ ਕੇ ਫਿਰ ਡਰਾਈਵਰ ਵੱਲ ਵੇਂਦੀਆਂ ਘਬਰਾ ਕੇ ਉਹਨੇ ਬੱਸ ਸਿੱਧੀ ਟਾਹਲੀ ਚ ਮਾਰੀ ਹੁੰਦੀ ਹੈ ਲਿਜਾ ਕੇ ਸਵਾਰੀਆਂ ਨੂੰ ਉਦੋਂ ਪਤਾ ਲੱਗਦਾ ਜਦੋਂ ਨਹਿਰ ਚੋਂ ਨਿਕਲਦੀਆਂ ਨਹਾ ਕੇ ਸਾਡੇ ਨਾਲ ਗੱਲਾਂ ਨੂੰ ਦੱਸ ਬੇਬੇ ਦਾ ਕੀ ਹਾਲ ਹੈ ਰੋਟੀ ਪਕਾ ਕੇ ਤੇਰਾ ਇੰਤਜ਼ਾਰ ਕਰ ਰਹੇ ਨੇ ਹਾਏ ਮਾਵਾਂ ਵੀ ਕੀ ਸ਼ਮਾਂ ਹੁੰਦੀਆਂ ਨੇ ਔਲਾਦ ਭਾਵੇਂ ਕਿੱਡੀ ਭੈੜੀ ਹੋਵੇ ਉਹਦੇ ਸਿਰ ਤੇ ਠੰਡੀ ਛਾਂ ਬਣ ਕੇ ਬੈਠੀਆਂ ਰਹਿੰਦੀਆਂ ਤੇ ਮੈਂ ਕਿੱਡਾ ਭੈੜਾ ਜਿੰਨਾ ਵੀ ਆ ਤੇਰੇ ਪਿਓ ਨਾਲੋਂ ਵੱਧ ਨਹੀਂ ਜਿਹਨੇ ਲੋਕਾਂ ਦਾ ਖੂਨ ਚੂਸ ਚੂਸ ਸਿਰ ਤੇ ਲਾਲ ਟੋਪੀ ਬਣਾ ਲਈ ਹੈ ਲਾਲ ਕਾਫਰ ਨੇ ਮੇਰੇ ਅੱਗੇ ਪਿੱਛੇ ਪੈ ਗਏ ਤੂੰ ਤਾਂ ਬੜੇ ਚੰਗੇ ਕੰਮ ਕਰ ਲੈਣਾ ਚੱਲ ਅੰਦਰ ਤੈਨੂੰ ਮੈਂ ਸਵੇਰੇ ਪੁੱਛ ਲਾਂਗੀ ਮੇਰਾ ਅੰਦਰ ਬੜਾ ਸਾਫ਼ ਹੈ ਤੇਰੇ ਪਿਓ ਨੇ ਕਿਸੇ ਦਿਨ ਤੇਰੀ ਬਾਂਹ ਕੇ ਸੂਦਖੋਰ ਨੂੰ ਫੜਾ ਦੇਣੀ ਹੈ ਤੇ ਮੈਂ ਉਹਦੀ ਜੁੱਤੀ ਚ ਵੱਡਾ ਸੱਪ ਲਾ ਦੇਣਾ ਤੇ ਚੱਲ ਅੰਦਰ ਵੱਡਾ ਸ਼ੇਰ ਬਣਿਆ ਫਿਰਦਾ ਚੱਲ ਪਤਾ ਜਾਂਦਾ ਨਹੀਂ ਅੱਬਾ ਜੀ ਅੱਬਾ ਜੀ ਅੱਬਾ ਜੀ ਕਾਹਦਾ ਰੌਲਾ ਪਾਇਆ ਗਰੀਬ ਔਰਤ ਕੀ ਤੁਹਾਡੀਆਂ ਮੌਜਾਂ ਲੱਗੀਆਂ ਮੇਰੇ ਘਰ ਚ ਜੰਮ ਕੇ ਸਿੱਧਾ ਸੇਠ ਸਾਹਿਬ ਕਿਹਾ ਕਰ ਅੱਬਾ ਜੀ ਮੈਂ ਤੁਹਾਡੀ ਧੀ ਹਾਂ ਜਾਇਦਾਦ ਮੇਰੇ ਨਾਮ ਹੈ ਮੇਰੀ ਇਹ ਤਾਂ ਮੈਂ ਕੀ ਕਰਾਂ ਅੱਗੇ ਲੈ ਰੋਟੀ ਕੀ ਪਕਾਇਆ ਕੀਮਾ ਛੱਤੀ ਯਾਰੀ ਕਿਹਾ ਚਾਰ ਦਿਨ ਮਗਲ ਪਕਾਓ ਸਿਰ ਛੋਟਾ ਹੁੰਦਾ ਜਾਣ ਲਈ ਬੇਟਾ ਮੈਨੂੰ ਇਹ ਦੱਸੋ ਇਹ ਜਿਹੜੇ ਮਹੱਲੇਦਾਰ ਲੋਕ ਨੇ ਗਰੀਬ ਗੁਰਬਾ ਜੀ ਅੱਬਾ ਜੀ ਇਹ ਆਪਣਾ ਚੌਧਰੀ ਦੇ ਖਿਲਾਫ ਮੀਟਿੰਗ ਕਦੋਂ ਕਰਨ ਲੱਗੇ ਅੱਬਾ ਜੀ ਮੈਨੂੰ ਕੀ ਪਤਾ ਮੈਂ ਤੇ ਸਾਰਾ ਦਿਨ ਘਰੋਂ ਹੀ ਨਹੀਂ ਨਿਕਲਦੀ ਚਲੋ ਮੇਰਾ ਬੇਟਾ ਪਤਾ ਕਰਕੇ ਬਤਾਓ ਕਿ ਇਹ ਮੀਟਿੰਗ ਕਦੋਂ ਹੋ ਰਹੀ ਹੈ ਅੱਬਾ ਜੀ ਮੇਰੀ ਸਮਝ ਨਹੀਂ ਆਉਂਦਾ ਕਿ ਤੁਸੀਂ ਸਾਰੇ ਬਸਤੀ ਵਾਲੇ ਦੇ ਪਿੱਛੇ ਹੱਥ ਹੋ ਕੇ ਕਿਉਂ ਪੈ ਰਹੇ ਖਮੋਸ਼ ਜਵਾਨ ਧੀਆਂ ਸਵਾਲ ਨਹੀਂ ਕਰਦੀਆਂ ਹੁੰਦੀਆਂ ਜਸੂਸੀ ਕਰਦੀਆਂ ਹੁੰਦੀਆਂ ਚਲੋ ਦੋੜੋ ਪਿਓ ਕੇ ਬੋਲਣ ਦੀ ਆਵਾ ਕਹਿਣ ਦੀ ਆਵਾ ਜਸੂਸੀ ਕਰੋ ਕਰੋ ਸਾਡੇ ਹੱਟੀ ਤੋਂ ਕੋਈ ਸੌਦਾ ਖਰੀਦੋ ਤੇ ਦਿਲ ਲੱਗੇ ਨਾ ਤੁਹਾਡਾ ਉੱਥੇ ਨਿੱਕੀਆਂ ਨਿੱਕੀਆਂ ਦੁਕਾਨਾਂ ਤੇ ਖੱਜਲ ਹੋਣ ਡੇ ਉੱਥੇ ਦਿਲ ਕਿੱਥੇ ਲੱਗਣਾ ਸਭ ਤੋਂ ਅੱਬਲ ਦਰਜੇ ਦਾ ਸੌਦਾ ਮੈਂ ਲਿਆ ਕੇ ਹੱਡੀ ਚ ਪਾਨਾ ਐਡੀ ਐਡੀ ਮੂੰਗੀ ਦੀ ਦਾਲ ਲਿਆ ਲਓ ਐਡੀ ਮਿੱਠੀ ਟਾਫੀ ਬੱਚਾ ਟਾਫੀ ਚੂਸ ਲਵੇ ਉਹਨੂੰ ਕੀੜੀਆਂ ਚੜ ਜਾਂਦੀਆਂ ਮੇਰੀ ਦੁਕਾਨ ਦੀ ਤੇ ਚੀਂਗਮ ਐਡੀ ਤਗੜੀ ਆ ਮੈਂ ਕਈ ਬਾਲਾਂ ਦੇ ਮੂੰਹ ਜੋੜ ਛੱਡੇ ਚਲੋ ਦੌੜੋ 6 ਫੁੱਟ ਦਾ ਬੰਦਾ ਦਿੱਲੀ ਦੀ ਕਾਲਜ ਖਾਣਾ ਖਾਣ ਦੇ ਉਹ ਤੇ
ਮੈਂ ਜਦੋਂ ਜੰਮਿਆ ਹਾਂ ਇਹ ਮਾਂ ਮੇਰੀ ਨੇ ਖਰੀਦਿਆ ਹੁਣ ਮੈਂ ਵੱਡਾ ਹੋ ਗਿਆ ਇਹ ਨਹੀਂ ਵੱਡਾ ਹੋਇਆ ਮੈਂ ਕੀ ਕਰਾਂ ਹੁਣ नजर नहीं आस अग लग गई ही उतो फिर सड़िया सड़िया ना छड़िया थले रह गया बस मैं क्या कर सन तेनू अजकल गवर्नमेंट वाले बंदे मजमा लान दें देन अच्छा जी मैं क्या कोई गाना दसना जेड़ा वेड़े च बह के गान दई हुंदी फिर खुरा होना है वड्डा करके बना लिया होना मैनू कोठे तो वेड़ा ही लगन दिया होगा सुना जरा गाना बोल सुनन दे पैसे लगते ने पैसे ओ ध्यान का पैसे तू के दाल सेड़ियां वाले अगे बैठी पैसे आला भर के ते पैसे लेने नी 1 2 3 4 5 6 7 8 9 आए तू किधर गया है मुआ जाना मेरे 25 साल हो गए ने मैं कटन नहीं देता है ओ किथे गया टूट पैना चल सुना जरा गाना एक बोलदा 200 रुपए ला ओ 200 का ना तू सादा सुना दे विचो वाजा तबला काट ले चल सुना मैं 100 रुपया देंगा ए तू बाद मैं नहीं देना फिर तेरे जे गरीब बंदे तमाश भी नहीं क्यों कर देने जे कोल पैसे नहीं होंदे हुन गरीब आदमी को पैसे नहीं होंदे जिद को पैसे नहीं होंदे ओ तमाश भी नहीं ना करे कोठे ते चढ़ के खुर्द भी नहीं करन लग पवे ओ सुना गाना जरा मन नहीं पता पहले मैंने पैसे दे हद हो गई तू ते इदे ही पै गई आना फड़ मेरे कोल टूटे कोई नहीं 1000 रुपया रख ले 200 दा गाना हुन सुना दे बाकी 800 दा 200 करके सुना दी ते भावे 800 इक वारी बराबर कर लईए ते चौरी सिदरा चल सुना ले 1000 ते के औरत नु भी दियो गोए होई आंदी ए गल तेरी बड़ी चंगी लगदी तू तो 1000 ते कहण दी है मैं घर बुढ़ी नु 50 रुपये दिया सारा दिन झोली चुक के दुआवां मांगदी जी बेचारी चल सुना जरा गाना ले फिर हौसला फड़ हौसला मेरे च बड़ा मैं ते कतर दी जंग च रोज मुजरा वेखण जांदा रे उधरों कर्फ्यू लगा होना मैं हनेरे च डांस वेखण दिया होना वाइफ दा गोडा कदी पलंग ना मजण दे आ कदी मथा चुवाठ ना मजण दे आ मैं नहीं हटिया वेखी गया हां चल सुना यार ले फिर सुन हाय रब्बा नहीं ओ लगदा ओ बंद कर दे कटर दस मैं 1000 रुपया देता ते गाना ओ ही सुनान दी जेड़ा लंग दिया जांदे हर कुत्ते बिले नु मुफ्त सुनान दी मैं पैसे खर्चे ने मैनू कोई तगड़ा जिहा गाना सुना ते केड़ा सुनावा ओ सुना यार कुंडी ना खड़का सोणिया कुंडी ना खड़का को बोलते हो जी होण को बंदे दे ये इन चखिया लाते अच्छे अच्छे आंदे ने आ केड़ा रोण पिटण वाला गाना हाय ओ रब्बा मेरा मुंडा कोठे तो डिग पिया हाय ओ रब्बा मेरा साउंड मर गया इन्ना फरात हो गया मैनू कोई गाना तगड़ा जिहा कुंडी वाला सुना जरा इस गाने दे मैं बहुत पैसे दांगी आ कुंडी वाले गाने दे मैं 200 ही देना सुना मैनू ए मती पता मैं इस गाने दे बहुत पैसे लांग तू थले वाली कुंडी वाला सुना दे मैं इने देने चल सुना मती पता मैं कुंडी वाले गाने दे बहुत पैसे लांगी ओ 125 दी नवी कुंडी आ जांदी तैनू 200 देने आ मैं 75 रुपये तैनू घरों नफा होण दे आ हद हो गई तेरी मैं तैनू कहना कि मैं कुंडी वाले गाने दे बहुत पैसे लांगी हद हो गई रहिंदी नहीं तू किते एडी लूर जा सुना मैनू इने जी मती पता मैं बहुत पैसे लांगी और वैसे भी मैं 1000 रुपये तैनू गाना सुना दूंगा 1000 रुपये दा जेड़ा क्या आई हाय रब्बा 1000 च पूरा हो गया तू अपने बंद कराया हुण साडा ये आरती ना करो नहीं ਆ ਗਾਣੇ 'ਚ ਵੀ ਫਰਾਟ ਸ਼ੁਰੂ ਹੋ ਗਏ ਤੇ ਮੁਲਕ ਦਾ ਤੇ ਬੇੜਾ ਗਰਕ ਹੋ ਗਿਆ ਤੇ ਜਿਹੜਾ ਕਰ ਖੁਦਾ ਦਾ ਵਾਸਤਾ ਹੀ ਇਹੋ ਹੀ ਤੇ ਇੱਕ ਕੰਮ ਰਹਿ ਗਿਆ ਸੀ ਇਮਾਨਦਾਰੀ ਵਾਲਾ ਹੁਣ ਇਹਦੇ 'ਚ ਵੀ ਬੇਈਮਾਨੀ ਆ ਸ਼ੁਰੂ ਹਾਂ 1000 ਦਾ ਗਾਣਾ ਤੇ ਸੁਣਾ ਨਾ ਹੁਣ ਸੁਣਾਇਆ ਤੇ ਹੈ ਵੈਸੇ ਤੈਨੂੰ ਇਹ ਗੱਲ ਦੱਸਾਂ ਤੂੰ ਜਾ ਕੇ ਚੌਰੀ ਨੂੰ ਗਾਣਾ ਸੁਣਾਏ ਨਾ ਤੈਨੂੰ ਬੜੇ ਲੋਟ ਦੇ ਦੇ ਜੇ ਮੈਂ ਤੈਨੂੰ ਬੜਾ ਸ਼ਰੀਫ ਆਦਮੀ ਸਮ
ਦੇ ਘਰ ਤੇ ਮੈਂ ਬਹੁਤ ਚਵਲਾਂ ਲਈ ਕਰ ਬੈਠਾ ਲੈ ਮੈਨੂੰ ਨਹੀਂ ਸੀ ਪਹਿਲੇ ਪਤਾ ਕਿ ਗੱਲ ਏਡੀ ਬੁਰੀ ਮੈਨੂੰ ਜਦੋਂ ਡਾਇਰੈਕਟਰ ਨੇ ਵੀ ਕਿਹਾ ਨਾ ਇਹ ਕਹਿਣਾ ਮੈਨੂੰ ਨਹੀਂ ਸਮਝ ਲੱਗੀ ਉਸ ਮੈਂ ਮਾਫੀ ਚਾਹਣਾ ਜੀ ਮੈਂ ਤੁਹਾਨੂੰ ਗਾਣ ਦਾ ਕਹਿਤਾ ਗਾਣਾ ਸੁਣਾਉਣ ਦਾ ਮੈਂ ਤੁਹਾਨੂੰ ਕਹਿਤਾ ਹਾਲਾਂਕਿ ਤੁਹਾਡਾ ਚੰਗਾ ਭਲਾ ਖਜੂਰਾਂ ਦਾ ਕੰਮ ਹੈ ਮੈਂ ਵੇਖੋ ਗਾਣਾ ਬਹੁਤ ਬੁਰੀ ਗੱਲ ਹੈ ਵੈਸੇ ਵੈਸੇ ਜਿਹੜੀ ਤੂੰ ਗੱਲ ਕੀਤੀ ਹੈ ਨਾ ਇਹ ਤੈਨੂੰ ਵੀ ਨਹੀਂ ਪਤਾ ਤੂੰ ਕੀ ਕੀਤੀ ਪਤਾ ਹੀ ਕੀ ਆਈ ਕਹੋ ਯਾਰਾ ਫੇਰ ਇੱਕ ਗੱਲ ਲਓ ਜੀ ਬਹੁਤ ਬੁਰੀ ਗੱਲ ਕਰ ਬੈਠੇ ਹੋ ਤੁਸੀਂ ਔਰ ਇਹ ਯਾਰਾ ਅੱਛੀ ਗੱਲ ਨਹੀਂ ਕਿਸੇ ਬੰਦੇ ਦੇ ਮੂੰਹ ਤੇ ਇੰਜ ਕਹਿ ਦੇਣਾ ਇਹ ਕਹਿ ਕਿਸੇ ਦੀ ਆਈ ਹੋਈ ਫੇਰ ਕਵੇਗਾ ਯਾਰਾ ਇਹ ਬਹੁਤ ਬੁਰਾ ਲੱਗਦਾ ਮਹੱਲੇਦਾਰੀ ਚੇਂਜ ਕਰਨਾ ਬਹੁਤ ਬੁਰਾ ਲੱਗਦਾ ਆ ਕਿਹੜਾ ਜ਼ਮਾਨਾ ਆ ਗਿਆ ਕੀ ਕਹਿਤਾ ਹੀ ਮੈਨੂੰ ਜ਼ੁਰਤ ਹੈ ਤੇਰੇ ਚ ਇੱਕ ਵਾਰੀ ਫੇਰ ਕਹਿਣਾ ਯਾਰਾ ਹੁਣ ਤੂੰ ਮੈਨੂੰ ਮਾੜਾ ਬੰਦਾ ਸਮਝ ਨਹੀਂ ਹੈ ਆ ਕਹੇ ਨਾ ਕੀ ਕਿਹਾ ਹੀ ਹੈ ਤੇਰੀ ਮਿਹਰਬਾਨੀ ਕਹਿ ਯਾਰਾ ਕੀ ਕਿਹਾ ਹੀ ਮੈਂ ਕੁੜੀਆ ਜ਼ਰਾ ਓਕੇ ਲਓ ਜੀ ਮੈਨੂੰ ਇਹ ਇੰਤਹਾਈ ਬੁਰੀ ਗੱਲ ਲੱਗੀ ਔਰ ਜੇ ਤੁਸੀਂ ਇੱਕ ਵਾਰੀ ਫੇਰ ਕਹੋ ਨਾ ਤੇ ਫਿਰ ਵੀ ਮੈਨੂੰ ਬੁਰੀ ਗੱਲ ਹੀ ਲੱਗਣੀ ਆ ਕਹਿ ਯਾਰਾ ਕੀ ਕਿਹਾ ਯਾਦ ਕੀ ਕਹਿ ਫਿਰ ਮੈਂ ਕੁੜੀਆ ਜ਼ਰਾ ਓਕੇ ਜਰਾ ਅਗਰ ਵਜ਼ਾਹਤ ਨਾਲ ਕਵੇ ਤੇ ਸ਼ਾਇਦ ਮੈਨੂੰ ਸਮਝ ਲੱਗ ਜਾਏ ਆਹੋ ਓਏ ਅੰਦੀ ਵੀ ਦੇਖ ਰਿਹਾ ਉਹ ਤਾਂ ਮੀਟਿੰਗ ਸ਼ੁਰੂ ਹੋ ਗਈ।
ਆਪ ਦੱਸੇਗਾ ਕੌਣ ਮਾਰਦਾ ਮੈਦਾਨ ਵਿੱਚ ਬਾੜੀ।
ਬਰਸੀ ਬਾਰੀ ਬਰਸੀ ਕੱਟਣ ਗਿਆ ਤੇ ਕੱਟ ਕੇ ਲਿਆਂਦੇ ਕੇਲੇ 14ਵੀਂ ਸਦੀ ਦੇ ਕੰਮ ਨਰਾਲੇ ਦੁਕਾਨਾਂ 'ਚ ਵੜ ਗਏ ਲੈ ਲੈ ਬਾਰੀ ਬਰਸੀ ਕੱਟਣ ਗਿਆ ਤੇ ਕੱਟ ਕੇ ਲਿਆਂਦੀ ਕੁੰਡੀ ਔਰ ਦੱਸਣ ਕੌਣ ਡਈ ਏ ਸੁੰਡੀ ਆਪ ਦੱਸੇਗਾ ਬਾਰੀ ਬਰਸੀ ਕੱਟਣ ਗਿਆ ਤੇ ਖੱਟ ਕੇ ਲਿਆਂਦੀ ਜੁੱਤੀ ਆ 14ਵੀਂ ਸਦੀ ਦੇ ਕੰਮ ਨਰਾਲੇ ਹੱਥ ਪੁੱਠੇ ਕਰਕੇ ਨੱਚਦੀ ਕੁੱਤੀ ਬਾਰੀ ਬਰਸੀ ਖੱਟਣ ਗਿਆ ਤੇ ਖੱਟ ਕੇ ਲਿਆਂਦਾ ਜਾਲਾ ਟਗਾ ਨੀ ਇਹਦੇ ਪੱਲੇ ਤੇ ਬਣਦਾ ਬੁਸ਼ ਦਾ ਸਾਲਾ ਕੱਟਣ ਗਿਆ ਤੇ ਖੱਟ ਕੇ ਲਿਆਂਦਾ ਕੱਪ ਬਾਰੀ ਬਰਸੀ ਕੱਟਣ ਗਿਆ ਤੇ ਖੱਟ ਕੇ ਲਿਆਂਦਾ ਕੱਪ ਅਜੀਬ ਗੱਲ ਏ ਵੇਖੋ ਧੋਤੀ ਬਣ ਕੇ ਫਿਰਦਾ ਸੱਪ ਬਾਰੀ ਬਰਸੀ ਕੱਟਣ ਗਿਆ ਤੇ ਖੱਟ ਕੇ ਲਿਆਂਦਾ ਸੋਟਾ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ ਬਗੈਰ ਟੂਟੀ ਤੋਂ ਲੋਟਾ ਕਰਦਾ ਹੈ ਭੂਤਨੀ ਦਾ ਬੱਚਾ
ਪੈਣ ਵਾਲੀ ਏ। ਇਹ ਬਕਵਾਸ ਕਿਆ ਕਰਨਾ ਓਏ। ਉਹ ਬੱਚਾ ਜੀ ਇਹਦਾ ਮਤਲਬ ਇਹ ਵੇ ਕਿ ਇਸ ਮੱਲੇ ਸਾਡੀਆਂ ਧੀਆਂ ਭੈਣਾਂ ਦੀ ਰਹਿੰਦੀ। ਓ ਰਹਿਣ ਬੇਸ਼ੱਕ ਰਹਿਣ, ਅਸੀਂ ਕੜੀਆਂ ਚੁੱਕ ਕੇ ਲੈ ਜਾਣੀਆਂ ਨੇ। ਭਲਵਾਨ ਦੇ ਘਰ ਆਪਣੀਆਂ ਬੜੀਆਂ ਨੇ। ਮਾਂ ਮੁੰਡੇ ਆਪਣੇ ਨੂੰ ਉਂਝ ਯਾਦ ਕਰ ਛੇੜਨੇ। ਓਏ
ਇਹ ਵੀ ਸਾਡੀ ਹਿੱਟ ਲਿਸਟ ਤੇ ਵੇ। ਐ ਕੌਣ ਸੀ ਬਦਮਾਸ਼? ਉਹ ਮੇਰਾ ਯਾਰ ਹੀ ਹੈ ਕੋਈ ਗੱਲ। ਅੱਛਾ ਬਾਦਸ਼ਾਹ ਕਿੱਥੇ? ਬਾਦਸ਼ਾਹ ਉਹ ਮੇਰੇ ਕੋਲ ਸਿਗਰਟ ਕੋਈ ਨਹੀਂ ਸਨ, ਮੈਂ ਉਹਨੂੰ ਮੁਖਬਰੀ ਕਰਕੇ ਫੜਵਾ ਹੀ ਛੱਡਿਆ। ਹਾਂ ਮੈਂ ਮਰ ਗਈ। ਹਾਂ ਮੈਂ ਚਾਚੀ ਹੋਣਾ ਨੂੰ ਦੱਸ ਦਿਓ। ਜਿੰਨੂੰ ਮਰਜ਼ੀ ਹੁਣ ਦੱਸੋ, ਮੇਰੇ ਕੋਲ ਜਿਹੜਾ ਕੰਮ ਹੋਣਾ ਹੀ ਹੋ ਗਿਆ। ਹਾਂ ਮੈਂ ਮਰ ਗਈ ਲਾਪਾ, ਮੈਂ ਲਾਪਾ, ਮੈਂ ਲੁੱਟੀ ਗਈ। ਮੈਂ ਮੱਲਿਆ ਲਿਆ ਬਾਹਰ ਆਵੇ। ਓਏ ਕਿੱਥੇ ਚਲੇ ਗਿਆ ਮੱਲਿਆ ਲਿਆ ਮੇਰੇ ਪੁੱਤ ਨੂੰ? ਕੀ ਹੋ ਗਿਆ, ਕੀ ਹੋਇਆ? ਹੋਇਆ ਕੀ? ਉਹ ਤੇਰੇ ਕੋਲੋਂ ਹੀ ਕੁਝ ਨਹੀਂ ਹੋਇਆ। ਇਹ ਕਾਹਦਾ ਰੌਲਾ ਪਾਇਆ? ਮੈਂ ਚਲ ਰਹੀ ਹਾਂ, ਮੈਂ ਮੇਰੇ ਪੁੱਤ ਨੂੰ ਪੁਰਾਂ ਫੜ ਕੇ ਲੈ ਗਈ। ਹਾਏ ਹਾਏ, ਦੇਖੀਏ
ਸਿਗਰਟ ਲਾਉਣ ਵਾਸਤੇ ਸਾਡੇ ਤੇ ਰੋਕ ਪਾਈ ਫਿਰਦਾ।
ਬੰਦਾ ਵਾ
ਡਰਾਈਵਿੰਗ ਹੀ ਮੈਨੂੰ ਚੰਗੀ ਲੱਗਦੀ। ਓਏ ਉਹਦੇ ਸਾਹਮਣੇ ਮੇਰੀਆਂ ਤਾਰੀਫਾਂ ਕਰਿਆ ਕਰ ਮਨ, ਮੈਂ ਤੈਨੂੰ ਲੈਦਰ ਕਲੱਬ ਤੋਂ ਜੈਕਟ ਲੈ ਦੇਵਾਂਗਾ। ਓ ਯਾਰ ਪਰ ਉਹ ਆਂਦੀ ਆ ਕਿ ਮੈਂ ਵਿਆਹ ਉਹਦੇ ਨਾਲ ਕਰਨਾ ਜਿਹਦੇ ਨਾਲ ਮੇਰੀ ਮਾਂ ਆਖੇਗੀ। ਹਲੋ ਲਓ ਜੀ ਮੇਰਾ ਤੀਰ ਨਿਸ਼ਾਨੇ ਤੇ ਵੱਜਿਆ ਜੇ। ਲਓ ਜੀ ਹੁਣ ਤੇ ਗੱਡੀਆਂ ਨੂੰ ਸਿਰਫ ਮਰਵਾਉਣ ਡਿਆ ਨੇ, ਕਦੀ ਕੱਪੜੇ ਧੋਣ ਜੋਗਾ ਸਾਬਣ ਨਹੀਂ ਸੀ ਹੁੰਦਾ। ਬੱਲੇ ਉਹ ਨਸੀਬੋ ਲਾਲ ਮੈਨੂੰ ਨਾ ਗੱਡੀਆਂ ਗੁੱਡੀਆਂ ਸੁਣਾ। ਮੈਂ ਸਨ 42 ਚ ਪਹਿਲੀ ਗੱਡੀ ਲਈ ਸੀ। ਆ ਤਣੀਏ ਦੀ ਤੂੰ ਅੱਜ ਗੱਡੀ ਲੈ ਕੇ ਖੁਸ਼ ਹੁੰਦੀ ਫਿਰ ਨੀ। ਮੈਂ ਕਿਹਾ ਕਰਾਲਾ ਵਿਆਹ ਤੂੰ ਤੇ ਹੱਦ ਹੀ ਕਰ ਦੇਣ ਲੱਗੀ। ਮੈਂ ਤੈਨੂੰ ਕਿਹਾ ਨਾ ਮੇਰੇ ਨਾਲ ਵਿਆਹ ਦੀ ਗੱਲ ਨਾ ਕਰ। ਮੈਂ ਤੇ ਹੁਣ ਚੌਧਰੀ ਦਾ ਪਿੱਛਾ ਵੀ ਛੱਡਦਾ, ਮੈਂ ਬਸਤੀ ਵਾਲਿਆਂ ਦੇ ਨਾਲ ਆ। ਮੇਰੇ ਨਾਲ ਕਰਾਲਾ ਹੁਣ ਵਿਆਹ। ਮੈਂ ਨਹੀਂ ਕਰਾਣਾ ਵਿਆਹ। ਮਿਹਰਬਾਨੀ ਹੈ ਤੇਰੀ, ਇੱਧਰ ਵੇਖ ਮੈਂ ਹੁਣ। ਮੈਂ ਦੱਸਾਂ ਤੈਨੂੰ ਕੀ ਦੱਸਾਂ? ਆ ਦੇਖਿਆ ਐ ਕਰ ਲਈ ਐ। ਆ ਦੇਖੋ ਅੰਮੀ ਜੀ ਮੈਨੂੰ ਮਾਰਨ ਲਈ। ਕਰਾ ਲਈ ਜੀ। ਕਾਹਦੀ ਪਰੇਸ਼ਾਨੀ ਆ? ਕਾਹਦੀ ਪਰੇਸ਼ਾਨੀ? ਮੈਨੂੰ ਨਹੀਂ ਪਤਾ, ਤੂੰ ਤਾਂ ਮੈਨੂੰ ਕਿਹਾ ਸੀ ਮੈਨੂੰ ਚਾਂਦੀ ਦਾ ਬੁੱਧਾ ਬਣਾ ਕੇ ਦੇਵੇਂਗਾ।
ਮੈਂ ਤੈਨੂੰ ਪਲਾਸਟਿਕ ਦੇ ਬਣਾ ਦੇਣਾ ਮਰ ਜਾ ਤਾਂ ਪੁੱਠਾ ਜਵਾਬ ਦਿਆ ਕਰ ਸੇਵਰ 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 ਇਹਨਾਂ ਸੇਵਰ ਨਾਲ ਪਿਆਰ ਕਿਉਂ ਕਰਦੀ ਨੇ ਕੀ ਹੈ ਸੇਵਰ ਸੇਵਰ ਨਾਲ ਪਿਆਰ ਹੀ ਕਰੀਦਾ ਹੋਰ ਕੀ ਕਰੀਦਾ ਸੇਵਰ ਸਾਨੂੰ ਹੁਕਮ ਕਰੋ ਅਸੀਂ ਬਣਾ ਦਿੰਨੇ ਹੋ ਤਾਂ ਹੱਟੀ ਚ ਤੇ ਕੋਈ ਆਵਾਜ਼ ਕਿਦੋਂ ਆ ਰਹੀ ਹੈ ਇਹ ਮੇਰੇ ਪਿਓ ਦੀ ਪਤਰੂ ਹੈ ਤੇਰਾ ਪਿਓ ਹਲੇ ਜ਼ਿੰਦਾ ਹੈ ਮੇਰੇ ਵਾਸਤੇ ਤਾਂ ਮਰ ਗਿਆ ਨਾ ਡੈਣ ਮਰ ਗਿਆ ਇਹ ਕੀ ਕੀਤਾ ਡੈਣ ਓਏ ਤੇਰੇ ਤੇ ਗੰਦੀਏ ਲਾ ਦੇ ਹਾਏ ਮੈਂ ਤਾਂ ਵਾਕੀ ਕੋਈ ਪਤਰੂ ਲੱਗਦੀ ਪਈ ਹੈ ਮੈਂ ਕਹਿ ਰਿਹਾ ਪਤਰੂ ਹੈ ਮੇਰੇ ਪਿਓ ਦੀ ਪਤਾ ਨਹੀਂ ਕੀ ਕਹਿ ਰਿਹਾ ਸਭ ਭਾਤਾ ਮੇਰੇ ਸਾਰਾ ਓ ਤੂੰ ਕਹਿ ਰਿਹਾ ਸੀ ਕਿ ਔਰਤਾਂ ਨੂੰ ਜ਼ੇਵਰ ਨਾਲ ਇੰਨਾ ਪਿਆਰ ਕਿਉਂ ਹੁੰਦਾ ਹੈ ਹਾਂ ਔਰਤਾਂ ਨੂੰ ਜ਼ੇਵਰ ਨਾਲ ਪਿਆਰ ਨਹੀਂ ਕਰਨਾ ਚਾਹੀਦਾ ਜਿਹੜਾ ਹੋਰ ਕੀ ਕਰਨਾ ਚਾਹੀਦਾ ਹੈ ਸਾਡੀ ਜ਼ਿੰਦਗੀ 'ਚ ਸਹੀ ਦਾ ਜ਼ੇਵਰ ਹੁੰਦਾ ਹੈ ਨਾ ਹਾਂ ਔਰਤ ਦਾ ਪਿਆਰ ਮਰਦ ਵਾਸਤੇ ਮਰਦ ਦਾ ਪਿਆਰ ਔਰਤ ਵਾਸਤੇ ਇਹ ਹੁੰਦਾ ਜ਼ੇਵਰ ਸਹੀ ਫਿਰ ਪਿਆਰ ਖਾ ਕੇ ਹੀ ਸੌ ਜਾਇਆ ਕਰੋ ਪੁੱਤਾ ਚਾਹੁੰਦਾ ਕੀ ਵੇਖ ਤੇ ਸਹੀ ਜ਼ਰਾ ਖਬਰਦਾਰ ਮੈਂ ਦੁਕਾਨ 'ਚ ਸਾਰੀ ਜ਼ਿੰਦਗੀ ਬਿੱਲੀ ਨਹੀਂ ਵੜਨ ਦਿੱਤੀ ਕੀ ਦੇਖੋ ਜਮਾਨਾ ਆ ਗਿਆ ਜਵਾਨ ਮੁੰਡਾ ਤੇ ਕੁੜੀ ਗਲੀ 'ਚ ਲੱਗੇ ਫਿਰਦੇ ਨੇ ਸਾਰੇ ਆਮ ਲਾਂਤੀ ਗੱਲਾਂ ਕਰਨ ਦੇ ਨੇ ਕੋਲੋਂ ਕਿਸੇ ਬਜ਼ੁਰਗ ਨੂੰ ਸੁਲਾ ਹੀ ਨਹੀਂ ਮਾਰਨ ਲਏ ਨੇ ਕੋਈ ਚਲੋ ਉਧਰ ਗਰੀਬਾ ਨਾਲ ਕੁੜੀ ਲਈ ਫਿਰਦਾ ਤੇ ਪੈਦਲ ਖੱਜਲ ਹੋਣ ਦੇ ਗੱਡੀਏ ਕੋਲ ਗੱਡੀਏ ਗੱਡੀਏ ਕਿੱਥੇ ਹੀ ਅਰੇ ਬਾਹਰ ਆ ਗਲੀ ਸੋਤੀ ਜਿੱਥੇ ਤੱਕ ਕਪੜਾ ਪਿਆ ਉਹ ਜਿਹਦੀ ਗੱਡੀ ਆ ਮੇਰੇ ਸਾਹਮਣੇ ਕਪੜਾ ਪਾ ਕੇ ਗਿਆ ਉਹਨੇ ਪਾਉਣਾ ਮੈਂ ਉਹਦੇ ਪਿਓ ਦਾ ਨੌਕਰ ਲਗਾ ਆ ਮੁੰਡੇ ਨੂੰ ਤੇ ਦਵਾ ਕਰੋ ਮੈਂ ਤੇ ਇਸ ਕੁੜੀ ਦੀ ਦਲੇਰੀ ਤੇ ਹੈਰਾਨ ਆ ਕਿਤੇ ਨਾ ਮੁਹੱਬਤ ਫਰਮਾਨ ਲਈ ਐਡਾ ਡਰਾਉਣਾ ਬੱਚਾ ਅੱਲਾ ਮੈਨੂੰ ਮਾਫ ਕਰੇ ਸਾਰੇ ਲੋਕ ਆਪਣੇ ਬੱਚਿਆਂ ਨੂੰ ਕਹਿੰਦੇ ਨੇ ਬੇਟੇ ਸੋ ਜਾਓ ਬਹੂ ਆ ਜਾਏਗਾ ਮੈਂ ਸਾਰੀ ਜ਼ਿੰਦਗੀ ਬਹੂ ਨੂੰ ਕਹਿੰਦਾ ਰਿਹਾ ਦੌੜ ਜਾ ਮੇਰਾ ਬੱਚਾ ਆ ਜਾਏਗਾ ਐਡਾ ਡਰਾਉਣਾ ਬੱਚਾ ਇਹਦੇ ਜੰਮਣ ਤੋਂ ਪਹਿਲਾਂ ਕੁੱਕੜ ਚੰਗਾ ਭਲਾ ਬੰਨੇ ਤੇ ਚੜ ਕੇ ਬਾਂਗ ਦਿੰਦਾ ਹੁੰਦਾ ਅੱਛਾ ਇਹਦੇ ਜੰਮਣ ਤੋਂ ਬਾਅਦ ਕੁੱਕੜ ਨੇ ਬੰਨੇ ਤੇ ਚੜ ਕੇ ਗਾਲਾਂ ਕੱਢਣੀਆਂ ਸ਼ੁਰੂ ਕਰਤੀ ਬਲਕਿ ਕੁੱਕੜ ਨੇ ਅੱਲਾ ਕੋਲੋਂ ਮਾਫੀ ਮੰਗੀ ਕੀ ਯਾ ਅੱਲਾ ਮੈਨੂੰ ਮਾਫ ਕਰ ਦੇ ਮੈਂ ਯਹੂਦੀਆਂ ਦੇ ਘਰ ਬਾਂਗਾਂ ਦੇਂਦਾ ਰਿਹਾ ਬਿਸਤੀ ਏਡਾ ਡਰਾਉਣਾ ਬੱਚਾ ਉਧਰੋਂ ਜਾ ਡਰਾਉਣੀਆ ਬਸ ਬੈਠ ਗੱਲਾਂ ਕਰਦੇ ਮੈਂ ਤਾਂ ਇਹਨਾਂ ਦੇ ਘਰ ਪੈਦਾ ਨਹੀਂ ਸੀ ਹੋਣਾ ਫਿਰ ਕਿਉਂ ਆਇਆ ਪੈਦਾ ਮੈਂ ਕਿਹਾ ਚਲੋ ਇਹਨਾਂ ਦੀ ਇੱਜ਼ਤ ਰਹਿ ਜੇ ਸਹੀ ਗੱਲ ਹੈ ਸਾਡੀ ਇੱਜ਼ਤ ਰੱਖੀ ਇਹਨੇ ਨਹੀਂ ਤੇ ਇਹਦੀ ਤੇ ਅਲਜ਼ਬਰ ਟੇਲਰ ਨਾਲ ਗੱਲ ਚੱਲਣ ਡਈ ਰਲੀਫ ਟੇਲਰ ਨਾਲ ਬਹਿਸ ਨਾ ਗੱਲਾਂ ਕਰਦੇ ਨੇ ਹੁਣ ਮੈਨੂੰ ਗੱਲਾਂ ਐਡਾ ਕੰਜੂਸ ਮੇਰਾ ਬਾਪ ਕੀ ਕੰਜੂਸੀ ਕੀਤੀ ਕੀ ਦੱਸਾਂ ਤੈਨੂੰ ਕਸਮ ਕੀ ਦੱਸਾਂ ਨਾ ਰੋਈ ਬੇਟਾ ਨਾ ਰੋਈ ਅੱਖਾਂ 'ਚੋਂ ਸਿਆਹੀ ਨਿਕਲ ਆਏਗੀ ਨਾ ਰੋ ਡਾ ਕੰਜੂਸ ਮੇਰਾ ਬਾ ਮੈਨੂੰ ਤਾਂ ਬਚਪਨ 'ਚ ਭੂੜਾ ਨਸੀਬ ਨਹੀਂ ਆ ਭੂੜਾ ਬਕਵਾਸ ਕਰਦਾ ਦੋ ਵਾਰੀ ਨਵਾਂ ਭੂੜਾ ਆਂਦਾ ਇਹਨੂੰ ਵਿੱਚ ਪਾਉਂਦੇ ਹਾਂ ਤੇ ਅੱਗ ਲੱਗ ਜਾਂਦੀ ਸੀ ਭੂੜੇ ਓਏ ਕਦੋਂ ਲਿਆ ਕੇ ਝੂਠ ਮਾਰਦਾ ਕੋਈ ਵੀ ਭੂੜਾ ਲਿਆ ਦਿੱਤਾ ਫੇਰ ਕੀ ਕੀਤਾ ਫੇਰ ਕੀ ਮਾਂ ਮੇਰੀ ਮੰਜੀ ਦਾ ਕਪੜਾ ਬੰਨ ਕੇ ਵਿੱਚ ਮੈਨੂੰ ਪਾ ਕੇ ਪੂਰਾ ਮਰ ਭਰਾ ਮਰ ਪੂਰਾ ਮਰ ਭਰਾ ਇਹ ਵੀ ਬਕਵਾਸ ਕਰਨ ਦੇ ਉਹ ਨੀਰੀ ਪਰਾ ਮਾਰੀ ਕਹਿੰਦੀ ਰਹੀ ਆਉਰਾ ਮਾਰੇ ਨੇ ਕੋਲੋਂ ਪਾਇਆ ਕਹਿੰਦੀ ਸੀ ਮਾਂ ਸੀ ਨਾ ਮਾਂ ਸੀ ਤੁਹਾਡੇ ਕੋਲ ਜ਼ਾਲਮ ਸੀ ਏਡਾ ਕੰਜੂਸ ਮੇਰਾ ਪਿਓ ਸਾਰੇ ਬੱਚੇ ਕਿਰਾਏ ਵਾਟਰ ਪੀਂਦੇ ਸੀ ਅੱਬਾ ਮੇਰਾ ਮੈਨੂੰ ਮੋਬਲੈਲ ਪਿਆਉਂਦਾ ਸੀ ਲਾਂਤੀਆ ਮੋਬਲੈਲ ਪੀਂਦਾ ਰਿਹਾ ਤੇ ਗੱਲਾਂ ਤੇ ਲਾ ਲਈਆਂ ਵੀ ਤੇ ਵੇਖ ਨਾ ਮਾਂ ਤੇਰੀ ਕੀ ਹੈ ਮੈਂ ਤੇਰੇ ਨਾਲ ਕੱਲ ਪੈਦਾ ਨਹੀਂ ਸੀ ਹੋਣਾ ਕਿਉਂ ਫੇਰ ਕਿੱਥੇ ਰਹਿਣਾ ਸੀ ਪੈਦਾ ਮੈਂ ਤੇ ਪੱਟਾਂ ਦੇ ਘਰ ਪੈਦਾ ਹੋਣਾ ਸੀ ਫਿਰ ਮੈਂ ਸੋਚਿਆ ਕਿਤੇ ਟੁੱਟਣ ਹੀ ਨਾ ਫੜ ਗਏ ਤੇਜ਼ ਦੇਣ ਵਾਲਾ
अल्लाह मैनू माफ करे, मुंडा मेरा वेख लो बांदर की ट्यूनिंग करने वाला। अपने कोलो ही स्टोरी बना ली। अस्सलामुअलैकुम बेटा बादशाह। नहीं यारी सलाम दो तेरे नाल। पुत्र मैनू माफ कर दे बेटा, इधर वे मेरे हथां। नहीं माफ करना। आ मेरी बच्ची है जिदे नाल तेरी शादी होनी बेटा, तू मेरा जुआई है। कोई नहीं, कोई मेरे ते इल्जाम नहीं लगा दे बेटा। मैं जेड़ा जहेज बनाया बच्ची वास्ते ओ मेरे कोलो लिल्ला पुत्र। नहीं चाहिदा सानू हराम दी कमाई दा जहेज बेटा। रख अपने कोल, आप ही छदाएगा बैठा होके बना लेगा। राशन कौन है बेटा? जिन्ने आने हैं। बहुत अच्छी, भले ब्याह भी नहीं होया तेरे ना पहले ही रख ले यार राशन। तुसी ना दी गल कर दे, असा ते स्कूल भी दाखिल करा छड़े यार। ओदी उस्तानी दे लामे आंदे ने फीसा कर ली जांदे यार, राशन नु कदों कलना जे। मुबारक होवे, असी केस जीत लिया। केस जीत लिया, सानू मुबारक होवे। सानू मुबारक होवे, सानू मुबारक होवे। थोड़ी जी दलेरी करो तो ईमान नाल सानू मुबारक होवे। सानू कादी? सानू मुबारक होवे, सानू मुबारक होवे। असी केस जीतिया असी सारे आ। तुसी ते चौधरी साहब पिस्त होए हो, इत्थे भंगड़े पैणे ने। बारी बरसी कटन गया ते कट के लिया दी कई। ओ मैं अंब चू पड़े लई कई बारी विच। यार तो 7 तारीख दी अगे होड़ी होए। बारी बरसी कटन गया ते कट के लिया दा कमी। आ जे मैं तुहाडा अब्बा वा ते फिर ए जे तुहाडी अम्मी। बारी बरसी
ਬਰਸੀ ਬਾਰੀ ਬਰਸੀ ਉਡਣਾ ਪਈ ਚਾਚਾ ਜੀ ਉਡਣਾ ਪਈ ਬਾਰੀ ਬਰਸੀ ਖੱਟਣ ਗਿਆ ਤੇ ਉਹਦ ਕੋਠੇ ਤੋਂ ਕਾਵਾ ਬਾਕੀ ਸਾਰੇ ਮੁੰਡੇ ਕੁੜੀਆਂ ਐ ਨੇ ਮੱਝਾਂ ਗਾਵਾ ਯਾਰੀ ਬਰਸੀ ਯਾਰੀ ਬਰਸੀ ਯਾਰੀ ਨਹੀਂ ਸਾਈ ਬਾਰੀ ਇੱਕ ਸਾਲ ਮੈਂ ਫੇਲ ਹੋਇਆ ਯਾਰੀ ਬਰਸੀ ਯਾਰੀ ਤੂੰ ਵੀ ਕੋ ਜ਼ਮੀਨਾ ਉਹਨੂੰ ਜ਼ਮੀਨਾ ਕਹਿਣ ਦਿਆ ਉਹ ਕੀ ਨਮਾਨ ਜਾਤ ਤੇ ਸਾਦੀਆ ਇਮਾਮ ਬਣਨ ਲਏ ਖਟਣ ਗਿਆ ਤੇ ਖਟ ਕੇ ਲਿਆਂਦੀ ਗਾਜਰ